ਦੋਸਤੋ ਸਾਊਦੀ ਅਰੇਬੀਆ ਦੇ ਕਰਾਊਨ ਪ੍ਰਿੰਸ ਮੁਹੰਮਦ ਬਿਨ ਸਲਮਾਨ ਦਾ ਸੁਪਨਾ ਹੈ ਇੱਕ ਇਸ ਤਰ੍ਹਾਂ ਦੀ ਫਿਊਚਰਿਸਟਿਕ ਸਿਟੀ ਡਿਵੈਲਪ ਕਰਨ ਦਾ ਜਿੱਥੇ ਟੈਕਨੋਲੋਜੀ ਨੂੰ ਇੰਟਰਲੌਕ ਕਰਕੇ ਫਿਊਚਰ ਹਿਊਮਨ ਸਿਵਲਾਈਜੇਸ਼ਨ ਦੇ ਅਲਟਰਾ ਸਮਾਰਟ ਲਿਵਿੰਗ ਇਕੋਸਿਸਟਮ ਨੂੰ ਡਿਵੈਲਪ ਕੀਤਾ ਜਾਵੇ। ਇੱਕ ਇਸ ਤਰ੍ਹਾਂ ਦੀ ਸਿਟੀ ਜੋ ਮਾਡਰਨ ਆਰਕੀਟੈਕਚਰ ਐਕਸੀਲੈਂਸ ਦੀ ਉਦਾਹਰਨ ਹੋਵੇ, ਜਿਸ ਨੂੰ ਦੇਖ ਕੇ ਲੋਕ ਦੁਨੀਆ ਦੇ ਸਾਰੇ ਵੰਡਰ ਮਾਰਵਲ ਭੁੱਲ ਜਾਣ। ਇਹ ਸਿਟੀ ਜੋ 100% ਪ੍ਰਦੂਸ਼ਿਤ ਫ੍ਰੀ ਹੋਵੇ, ਜਿੱਥੇ ਹਿਊਮਨ ਬਿਨਾਂ ਕਾਰਬਨ ਪੈਦਾ ਕੀਤਿਆਂ ਆਪਣੀਆਂ ਸਾਰੀਆਂ એનર્ਜੀ ਜ਼ਰੂਰਤਾਂ ਨੂੰ ਪੂਰੀਆਂ ਕਰ ਸਕਣ। ਦੋਸਤੋ, ਇਸ ਤਰ੍ਹਾਂ ਸ਼ੁਰੂਆਤ ਹੋਈ ਪ੍ਰੋਜੈਕਟ ਨਿਓਮ ਦੀ। ਪ੍ਰਿੰਸ ਮੁਹੰਮਦ ਬਿਨ ਸਲਮਾਨ ਨੇ 2017 ਵਿੱਚ ਰਿਆਦ ਵਿੱਚ ਹੋਏ ਫਿਊਚਰ ਇਨਵੈਸਟਮੈਂਟ ਦੇ ਦੌਰਾਨ ਅਨਾਉਂਸ ਕੀਤਾ ਕਿ ਜਿੱਥੇ ਉਸਨੇ ਦੱਸਿਆ ਕਿ ਸਾਊਦੀ ਅਰੇਬੀਆ ਜਲਦੀ ਹੀ ਨਾਰਥ ਵੈਸਟਰਨ ਰੀਜਨ ਤੱਬੂ ਪ੍ਰੋਵਿੰਸ ਦੇ ਅੰਦਰ ਇੱਕ ਫਿਊਚਰਿਸਟਿਕ ਸਿਟੀ ਡਿਵੈਲਪ ਕਰਨ ਵਾਲਾ ਹੈ, ਜੋ 2040 ਤੱਕ 9 ਮਿਲੀਅਨ ਲਗਭਗ 90 ਲੱਖ ਲੋਕਾਂ ਦਾ ਘਰ ਹੋਵੇਗੀ, ਜਿੱਥੇ ਉਹਨਾਂ ਨੂੰ ਆਪਣੀ ਜ਼ਰੂਰਤ ਦਾ ਹਰ ਸਮਾਨ ਸਿਰਫ 5 ਮਿੰਟ ਦੀ ਦੂਰੀ ਤੇ ਮਿਲੇਗਾ। ਸਾਊਦੀ ਦਾ ਇਹ ਦਾਅਵਾ ਹੈ ਕਿ ਇਹ ਸਿਟੀ ਇੰਨੀ ਹਾਈਟੈਕ ਹੋਵੇਗੀ ਕਿ ਜਿੱਥੇ ਫੂਡ, ਕਾਰਗੋ ਦੀ ਡਿਲੀਵਰੀ ਤੋਂ ਲੈ ਕੇ ਘਰਾਂ ਦੀ ਸਫਾਈ ਅਤੇ ਹਰ ਤਰ੍ਹਾਂ ਦੀ ਸਿਕਿਉਰਿਟੀ ਦਾ ਕੰਮ ਇਨਸਾਨਾਂ ਵੱਲੋਂ ਨਹੀਂ ਬਲਕਿ AI ਯਾਨੀ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ, ਐਪਲੀਕੇਸ਼ਨ ਪ੍ਰੋਸੈਸਿੰਗ, ਇੰਟਰਫੇਸ ਕਲਾਉਡ ਅਤੇ ਕੰਪਿਊਟਿੰਗ ਮਸ਼ੀਨ ਲਰਨਿੰਗ ਉੱਪਰ ਚੱਲਣ ਵਾਲੇ ਰੋਬੋਟ ਕਰਨਗੇ। ਨਿਯਮ ਵਿੱਚ ਇਨਡੋਰ ਫਾਰਮਿੰਗ ਤੋਂ ਲੈ ਕੇ ਜ਼ੀਰੋ ਵੇਸਟ ਮੈਨੂਫੈਕਚਰਿੰਗ ਵਰਗੀ ਟੈਕਨੋਲੋਜੀ ਦੀ ਵਰਤੋਂ ਇਸ ਸਿਟੀ ਨੂੰ ਸਥਿਰਤਾ ਵੱਲ ਲੈ ਜਾਵੇਗੀ। ਨਿਯਮ ਸਿਟੀ ਨੂੰ 10 ਕੰਪੋਨੈਂਟ ਵਿੱਚ ਵੰਡਿਆ ਗਿਆ ਹੈ, ਜਿਵੇਂ ਔਕਟਾਗਨ ਏਰੀਆ। ਇਹ ਸਿਟੀ ਵਿੱਚ ਮੌਜੂਦ ਇੱਕ 7 ਕਿਲੋਮੀਟਰ ਲੰਬਾਈ ਵਾਲਾ ਔਕਟਾਗਨਲ ਸ਼ੇਪ ਵਾਲਾ ਫਲੋਟਿੰਗ ਇੰਡਸਟਰੀ ਕੰਪਲੈਕਸ ਹੋਵੇਗਾ, ਅਤੇ ਤਰੋਜ਼ੇਨਾ, ਜੋ ਅਰੇਬੀਅਨ ਪ੍ਰੋਵਿੰਸ ਦੀ ਫਸਟ ਆਊਟਡੋਰ ਸਕੀ ਡੈਸਟੀਨੇਸ਼ਨ ਹੋਵੇਗੀ, ਜਿੱਥੇ ਸਾਊਦੀ ਅਰੇਬੀਆ ਫਿਊਚਰ ਵਿੱਚ ਵਿੰਟਰ ਓਲੰਪਿਕ ਕਰਾਉਣ ਦੀ ਪਲੈਨਿੰਗ ਕਰ ਰਿਹਾ ਹੈ। ਇਸ ਦੇ ਨਾਲ ਦਾ ਲਾਈਨ ਇਸ ਤਰ੍ਹਾਂ ਦਾ ਮਾਡਲ ਹੈ ਜਿਸ ਵਿੱਚ ਦੋਵਾਂ ਸਾਈਡਾਂ ਤੇ ਵੱਡੀਆਂ ਬਿਲਡਿੰਗਾਂ ਦੇ ਨਾਲ ਸਿੱਧੀ ਲਾਈਨ ਵਿੱਚ ਸ਼ਹਿਰ ਨੂੰ ਡਿਵੈਲਪ ਕੀਤਾ ਜਾਵੇਗਾ। ਇਹ ਕਰੀਬ 500 ਮੀਟਰ ਉਚਾਈ ਤੇ 200 ਮੀਟਰ ਚੌੜਾਈ ਦੇ ਨਾਲ 170 ਕਿਲੋਮੀਟਰ ਲੰਬੀ ਹੋਵੇਗੀ। ਇਸ ਸਿਟੀ ਵਿੱਚ 34 ਸਕੁਅਰ ਏਰੀਆ ਵਿੱਚ 2040 ਤੱਕ 90 ਲੱਖ ਲੋਕਾਂ ਨੂੰ ਵਸਾਉਣ ਦੀ ਪਲੈਨਿੰਗ ਹੈ। ਜੇਕਰ ਇਹ ਸਿਟੀ ਇੰਡੀਆ ਵਿੱਚ ਬਣਦੀ ਤਾਂ ਇਹ ਨਿਊ ਦਿੱਲੀ ਤੋਂ ਲੈ ਕੇ ਮਥੁਰਾ ਤੱਕ ਬਣਦੀ। ਪ੍ਰੋਜੈਕਟ ਨਿਯਮ ਨੂੰ ਲੈ ਕੇ ਪ੍ਰਿੰਸ ਸਲਮਾਨ ਵੱਲੋਂ ਅਨਾਉਂਸ ਕਰਨ ਤੋਂ ਬਾਅਦ ਰਾਤੋਂ ਰਾਤ ਹੀ ਇਹ ਪ੍ਰੋਜੈਕਟ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਗਿਆ, ਖਾਸ ਕਰਕੇ ਦਾ ਲਾਈਨ ਪ੍ਰੋਜੈਕਟ। ਸਾਊਦੀ ਅਰੇਬੀਆ ਨੇ ਪੂਰੇ ਕੌਨਫੀਡੈਂਸ ਨਾਲ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਤੇ ਹਰ ਦਿਨ ਵੱਡੀਆਂ ਮਸ਼ੀਨਾਂ ਨਾਲ ਹਜ਼ਾਰਾਂ ਟਨ ਰੇਤ ਨੂੰ ਬਾਹਰ ਕੱਢ ਕੇ ਸਿਟੀ ਦੀ ਨੀਂਹ ਬਣਾਈ ਜਾਣ ਲੱਗੀ। ਪਰ ਹੌਲੀ-ਹੌਲੀ ਪ੍ਰਿੰਸ ਸਲਮਾਨ ਅਤੇ ਉਸ ਦੇ ਸਲਾਹਕਾਰਾਂ ਦੇ ਸਾਰੇ ਅਨੁਮਾਨ ਗਲਤ ਹੋਣ ਲੱਗੇ ਤੇ ਇੱਕ-ਇੱਕ ਕਰਕੇ ਪ੍ਰੋਜੈਕਟ ਦੇ ਸਾਰੇ ਕੰਪੋਨੈਂਟ ਆਪਣਾ ਕੰਮ ਛੱਡ ਕੇ ਪ੍ਰੋਜੈਕਟ ਵਿੱਚੋਂ ਬਾਹਰ ਹੋਣ ਲੱਗੇ। ਕਈ ਕਾਰਨ ਹਨ ਜਿਸ ਕਰਕੇ ਪ੍ਰਿੰਸ ਸਲਮਾਨ ਦੇ ਇਸ ਡ੍ਰੀਮ ਪ੍ਰੋਜੈਕਟ ਨੂੰ $2 ਟ੍ਰਿਲੀਅਨ ਦਾ ਬਲੈਂਡਰ ਕਿਹਾ ਜਾਣ ਲੱਗਾ ਹੈ। ਇਸ ਤਰ੍ਹਾਂ ਦਾ ਬਲੈਂਡਰ ਜੋ ਜਲਦੀ ਹੀ ਫੰਡ ਦੀ ਕਮੀ ਅਤੇ ਹੋਰ ਕਾਰਨਾਂ ਕਰਕੇ ਬੰਦ ਹੋ ਸਕਦਾ ਹੈ। ਨਿਊਮ ਸ਼ਬਦ ਗ੍ਰੀਕ ਭਾਸ਼ਾ ਦੇ ਨਿਊ ਅਤੇ ਅਰੈਬਿਕ ਸ਼ਬਦ ਮੁਸਤਕਬਲ ਤੋਂ ਮਿਲ ਕੇ ਬਣਿਆ ਹੈ। ਨਿਊ ਦਾ ਮਤਲਬ ਹੈ ਨਵਾਂ ਅਤੇ ਫਿਊਚਰ ਨੂੰ ਅਰੈਬਿਕ ਵਿੱਚ ਮੁਸਤਕਬਲ ਕਿਹਾ ਜਾਂਦਾ ਹੈ। ਇਸ ਤਰ੍ਹਾਂ ਨਿਊਮ ਦਾ ਮਤਲਬ ਹੋਇਆ ਨਵਾਂ ਭਵਿੱਖ। ਜਦੋਂ 2021 ਵਿੱਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋਈ ਤਾਂ ਪ੍ਰਿੰਸ ਸਲਮਾਨ ਨੇ ਨਿਊਮ ਪ੍ਰੋਜੈਕਟ ਨੂੰ ਫਿਊਚਰ ਦੇ ਇਸ ਤਰ੍ਹਾਂ ਦੇ ਸ਼ਹਿਰ ਵਜੋਂ ਪੇਸ਼ ਕੀਤਾ ਕਿ 21ਵੀਂ ਸਦੀ ਦੇ ਅੱਧ ਤੱਕ ਇਹ ਸਿਟੀ ਹਿਊਮਨ ਦੇ ਰਹਿਣ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਬਦਲ ਦੇਵੇਗੀ। ਪਰ ਹੁਣ ਇਹ ਪ੍ਰੋਜੈਕਟ ਮਾਡਰਨ ਟਾਈਮ ਦੇ ਗ੍ਰੇਟਰ ਆਰਕੀਟੈਕਚਰ ਦੀ ਜਗ੍ਹਾ ਹਿਊਮਨ ਹਿਸਟਰੀ ਦਾ ਗ੍ਰੇਟਰ ਅਨਮੇਡ ਡਿਜ਼ਾਈਨ ਬਣਦਾ ਜਾ ਰਿਹਾ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਹੋਵੇਗਾ ਇਸ ਪ੍ਰੋਜੈਕਟ ਤੇ ਉੱਪਰ ਆਉਣ ਵਾਲਾ ਬਹੁਤ ਹੀ ਜ਼ਿਆਦਾ ਖਰਚਾ, ਜਿਸ ਨੂੰ ਪੂਰਾ ਕਰਨਾ ਸਾਊਦੀ ਅਰੇਬੀਆ ਲਈ ਸਿਰ ਦਰਦ ਬਣ ਗਿਆ ਹੈ। ਜਦੋਂ 2021 ਵਿੱਚ ਇਸ ਪ੍ਰੋਜੈਕਟ ਨੂੰ ਸ਼ੁਰੂ ਕੀਤਾ ਗਿਆ ਸੀ ਤਾਂ ਉਸ ਟਾਈਮ ਇਸ ਦੀ ਓਵਰਆਲ ਕਾਸਟ ਤਕਰੀਬਨ $200 ਬਿਲੀਅਨ ਰੱਖੀ ਗਈ ਸੀ। ਸਿਰਫ 3 ਸਾਲਾਂ ਵਿੱਚ ਹੀ ਇਹ ਐਸਟੀਮੇਟ ਕਾਸਟ ਵੱਧ ਕੇ $2 ਟ੍ਰਿਲੀਅਨ ਹੋ ਗਈ ਹੈ, ਜਾਣੀ ਕਿ ਇਸ ਟਾਈਮ ਇਸ ਪ੍ਰੋਜੈਕਟ ਦੀ ਕਾਸਟ ਸਾਊਦੀ ਅਰੇਬੀਆ ਦੀ GDP ਤੋਂ ਵੀ 2 ਗੁਣਾ ਜ਼ਿਆਦਾ ਹੈ। ਇਸ ਦੇ ਨਾਲ ਕੁਝ ਆਰਗੇਨਾਈਜੇਸ਼ਨ ਨਿਊਮ ਪ੍ਰੋਜੈਕਟ ਨੂੰ ਦੇਖਦੇ ਹੋਏ $2 ਟ੍ਰਿਲੀਅਨ ਦੀ ਇਸ ਦੀ ਐਸਟੀਮੇਟ ਕਾਸਟ ਨੂੰ ਵੀ ਇਸ ਦੀ ਫਾਈਨਲ ਕਾਸਟ ਨਹੀਂ ਦੱਸ ਰਹੇ। ਉਹਨਾਂ ਦਾ ਮੰਨਣਾ ਹੈ ਕਿ ਇਹ ਪ੍ਰੋਜੈਕਟ ਦੇ ਖਤਮ ਹੋਣ ਤੱਕ ਸਾਊਦੀ ਅਰੇਬੀਆ ਦੇ ਬੈਂਕ ਅਕਾਊਂਟ ਪੂਰੀ ਤਰ੍ਹਾਂ ਫਰੀਜ਼ ਹੋ ਜਾਣਗੇ, ਬਲਕਿ ਇਹ ਪ੍ਰੋਜੈਕਟ ਦੇ ਚੱਲਦੇ ਮਿਡਲ ਈਸਟ ਦਾ ਇਹ ਪਾਵਰਫੁਲ ਦੇਸ਼ ਡੈਡ ਟ੍ਰੈਪ ਵਿੱਚ ਫਸ ਜਾਵੇਗਾ। ਸਾਊਦੀ ਨੇ ਇਸ ਪ੍ਰੋਜੈਕਟ ਨੂੰ ਪੂਰਾ ਕਰਨ ਲਈ $1 ਬਿਲੀਅਨ ਵੈਲਥ ਫੰਡ ਗਰੁੱਪ ਦਾ ਗਠਨ ਕੀਤਾ ਸੀ, ਜਿਸ ਦਾ ਕੰਮ ਪ੍ਰੋਜੈਕਟ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਹੈ। ਪਰ ਸਾਊਦੀ ਅਰੇਬੀਆ ਨੂੰ ਵੱਡਾ ਝਟਕਾ ਉਦੋਂ ਲੱਗਾ ਜਦੋਂ ਸਿਰਫ 15 ਮਹੀਨਿਆਂ ਵਿੱਚ ਹੀ ਫੰਡ ਘਟ ਕੇ ਸਿਰਫ $15 ਬਿਲੀਅਨ ਹੀ ਰਹਿ ਗਏ।
ਕਿਉਂਕਿ ਸਾਊਦੀ ਅਰੇਬੀਆ ਆਪਣੇ ਫੰਡਾਂ ਲਈ ਸਿਰਫ ਆਇਲ ਤੇ ਹੀ ਨਿਰਭਰ ਕਰਦਾ ਹੈ। ਇਸ ਲਈ ਫਿਊਚਰ ਵਿੱਚ ਇਸ ਨੂੰ ਅਸਥਿਰ ਸਰੋਤ ਵੀ ਨਹੀਂ ਮੰਨਿਆ ਜਾ ਸਕਦਾ। ਨਿਓਮ ਪ੍ਰੋਜੈਕਟ ਨੂੰ ਚੱਲਦਾ ਰੱਖਣ ਲਈ ਸਾਊਦੀ ਕਈ ਇੰਟਰਨੈਸ਼ਨਲ ਬੈਂਕਾਂ ਤੋਂ ਲੋਨ ਲੈ ਚੁੱਕਾ ਹੈ। ਉੱਪਰੋਂ ਦਿਨੋਂ ਦਿਨ ਵੱਧ ਰਹੀ ਇਸ ਦੀ ਐਸਟੀਮੇਟਿਡ ਕਾਸਟ ਪ੍ਰਿੰਸ ਸਲਮਾਨ ਲਈ ਪਰੇਸ਼ਾਨੀ ਨੂੰ ਹੋਰ ਵਧਾ ਰਹੀ ਹੈ। ਇੱਕ ਅਨੁਮਾਨ ਅਨੁਸਾਰ ਸਾਊਦੀ ਨੂੰ ਇਸ ਪ੍ਰੋਜੈਕਟ ਨੂੰ ਚੱਲਦਾ ਰੱਖਣ ਲਈ ਹਰ ਸਾਲ 40 ਤੋਂ 50 ਬਿਲੀਅਨ ਡਾਲਰ ਦੀ ਲੋੜ ਪਵੇਗੀ, ਜੋ ਕਿ 2025 ਤੋਂ ਬਾਅਦ ਮਹਿੰਗਾਈ ਦੇ ਕਾਰਨ ਵੱਧ ਕੇ 70 ਬਿਲੀਅਨ ਡਾਲਰ ਹਰ ਸਾਲ ਹੋ ਜਾਵੇਗੀ। ਇਸ ਦੇ ਨਾਲ ਇਹ ਵੀ ਸੁਣਨ ਨੂੰ ਮਿਲ ਰਿਹਾ ਹੈ ਕਿ ਕਈ ਸਾਈਟ ਤੇ ਕੰਟਰੈਕਟਰ ਨੇ ਆਪਣਾ ਕੰਮ ਬੰਦ ਕਰ ਦਿੱਤਾ ਹੈ। ਸਾਊਦੀ ਅਰੇਬੀਆ ਵਰਗੇ ਅਮੀਰ ਦੇਸ਼ ਨੂੰ ਵੀ ਇਸ ਪ੍ਰੋਜੈਕਟ ਨੂੰ ਚੱਲਦਾ ਰੱਖਣਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਇਹਨਾਂ ਕਾਰਨਾਂ ਕਰਕੇ ਹੀ ਪ੍ਰਿੰਸ ਸਲਮਾਨ ਦਾ ਇਹ ਡ੍ਰੀਮ ਪ੍ਰੋਜੈਕਟ ਫੇਲ ਹੁੰਦਾ ਨਜ਼ਰ ਆ ਰਿਹਾ ਹੈ। ਇਸ ਪ੍ਰੋਜੈਕਟ ਦੀ ਇੱਕ ਹੋਰ ਸਮੱਸਿਆ ਇਹ ਵੀ ਹੈ ਕਿ ਇਸ ਦਾ ਤੈਅ ਕੀਤਾ ਹੋਇਆ ਪੂਰਾ ਕਰਨ ਦਾ ਸਮਾਂ, ਜੋ ਦੂਰ ਦੂਰ ਤੱਕ ਮੈਚ ਹੁੰਦਾ ਨਜ਼ਰ ਨਹੀਂ ਆ ਰਿਹਾ। 2021 ਵਿੱਚ ਇਸ ਨੂੰ ਸ਼ੁਰੂ ਕਰਦੇ ਸਮੇਂ ਦਾਅਵਾ ਕੀਤਾ ਗਿਆ ਸੀ ਕਿ 2024 ਤੱਕ ਦਾ ਲਾਈਨ ਦੇ 170 ਕਿਲੋਮੀਟਰ ਵਿੱਚੋਂ 16 ਕਿਲੋਮੀਟਰ ਏਰੀਏ ਨੂੰ ਪੂਰਾ ਕਰਕੇ ਲੋਕਾਂ ਨੂੰ ਇੱਥੇ ਵਸਾ ਦਿੱਤਾ ਜਾਵੇਗਾ ਅਤੇ 2030 ਤੱਕ 90 ਲੱਖ ਲੋਕਾਂ ਵਿੱਚੋਂ 15 ਲੱਖ ਲੋਕਾਂ ਦਾ ਐਡਰੈਸ ਨਿਓਮ ਸਿਟੀ ਹੋਵੇਗੀ। ਪਰ ਸਾਊਦੀ 2030 ਤੱਕ ਸਿਰਫ 2.4 ਕਿਲੋਮੀਟਰ ਏਰੀਏ ਨੂੰ ਹੀ ਪੂਰਾ ਕਰ ਸਕੇਗੀ, ਜਿੱਥੇ 15 ਲੱਖ ਨਹੀਂ ਸਿਰਫ 3 ਲੱਖ ਲੋਕ ਹੀ ਰਹਿਣਾ ਸ਼ੁਰੂ ਕਰ ਸਕਣਗੇ। ਇਸ ਤਰ੍ਹਾਂ ਸਾਊਦੀ ਨਿਓਮ ਵਿੱਚ ਆਪਣੇ ਮਿਥੇ ਹੋਏ ਟਾਰਗੇਟ ਨੂੰ ਸਿਰਫ 15% ਹੀ ਪੂਰਾ ਕਰ ਸਕਿਆ ਹੈ। ਇਸ ਦੇ ਕਈ ਕਾਰਨ ਜ਼ਿੰਮੇਵਾਰ ਹਨ, ਜਿਵੇਂ ਕਿ ਫੰਡ ਦੀ ਕਮੀ, ਕੰਟਰੈਕਟਰਸ ਦਾ ਕੰਮ ਛੱਡ ਜਾਣਾ ਅਤੇ ਲੋਕਲ ਕਬੀਲਿਆਂ ਦਾ ਪ੍ਰੋਟੈਸਟ। ਦਰਅਸਲ ਦੋਸਤੋ, ਸਾਊਦੀ ਅਰੇਬੀਆ ਵੱਲੋਂ ਇਸ ਪ੍ਰੋਜੈਕਟ ਦੀ ਅਨਾਉਂਸਮੈਂਟ ਤੋਂ ਬਾਅਦ ਹੀ ਇਹ ਪ੍ਰੋਜੈਕਟ ਕਈ ਵਿਵਾਦਾਂ ਦਾ ਕੇਂਦਰ ਬਣਿਆ ਹੋਇਆ ਹੈ। ਕਈ ਵਾਰ ਇੱਥੇ ਕੰਮ ਕਰਨ ਵਾਲੀ ਲੇਬਰ ਦੇ ਮਾੜੇ ਹਾਲਾਤਾਂ ਅਤੇ ਕਦੀ ਕਬੀਲਿਆਂ ਨਾਲ ਹੋਈ ਬੇਇਨਸਾਫੀ ਇਸ ਦੀ ਵਜ੍ਹਾ ਬਣੀ ਹੈ। ਪਰ ਸਾਊਦੀ ਅਰੇਬੀਆ ਵਿੱਚ ਰਾਜਤੰਤਰ ਹੋਣ ਕਾਰਨ ਇਹ ਪ੍ਰੋਟੈਸਟ ਆਪਣਾ ਕੰਮ ਨਹੀਂ ਕਰ ਸਕੇ। ਪਰ ਫਿਰ ਵੀ ਇਹਨਾਂ ਪ੍ਰੋਟੈਸਟ ਦੀਆਂ ਖਬਰਾਂ ਬਾਹਰ ਆਉਣ ਕਾਰਨ ਸਾਊਦੀ ਅਰੇਬੀਆ ਦੀਆਂ ਮੁਸ਼ਕਲਾਂ ਵੱਧ ਗਈਆਂ ਹਨ। ਇੱਕ ਹੋਰ ਸਮੱਸਿਆ ਇਹ ਵੀ ਹੈ ਕਿ ਇੱਥੇ ਇਸਤੇਮਾਲ ਹੋਣ ਵਾਲੀ ਟੈਕਨੋਲੋਜੀ, ਜੋ ਅਜੇ ਸਿਰਫ ਕਾਗਜ਼ਾਂ ਵਿੱਚ ਹੀ ਡਿਵੈਲਪ ਹੋਈ ਹੈ। ਇਸ ਪ੍ਰੋਜੈਕਟ ਲਈ ਬਹੁਤ ਸ਼ਾਨ ਨਾਲ ਸਾਊਦੀ ਅਰੇਬੀਆ ਨੇ ਦੁਨੀਆ ਸਾਹਮਣੇ ਢਿੰਡੋਰਾ ਤਾਂ ਪਿੱਟ ਲਿਆ, ਪਰ ਸਾਊਦੀ ਵੱਲੋਂ ਦੱਸੀ ਹੋਈ ਟੈਕਨੋਲੋਜੀ ਨੂੰ ਡਿਵੈਲਪ ਕਰਨਾ ਅਤੇ ਮੇਨਟੇਨ ਕਰਨਾ ਬਹੁਤ ਮੁਸ਼ਕਿਲ ਹੈ। ਇਸ ਦੇ ਨਾਲ ਇਸ ਦੀ ਸਪੀਡ ਨੂੰ ਦੇਖ ਕੇ ਲੱਗ ਰਿਹਾ ਹੈ ਕਿ ਇਸ ਨੂੰ ਪੂਰਾ ਹੋਣ ਲਈ 100 ਸਾਲ ਦਾ ਸਮਾਂ ਵੀ ਲੱਗ ਸਕਦਾ ਹੈ ਅਤੇ ਇਹ ਵੀ ਸੋਚਣਾ ਹੋਵੇਗਾ ਕਿ ਇੰਨੇ ਲੰਮੇ ਸਮੇਂ ਤੱਕ ਸਾਊਦੀ ਕਿਸ ਤਰ੍ਹਾਂ ਇਸ ਪ੍ਰੋਜੈਕਟ 'ਤੇ ਖਰਚਾ ਕਰਦਾ ਰਹੇਗਾ। ਪਰ ਫਿਰ ਵੀ ਸਾਊਦੀ ਅਰੇਬੀਆ ਵੱਲੋਂ ਅੱਜ ਤੱਕ ਤਿਆਰ ਕੀਤੇ ਵੱਡੇ ਪ੍ਰੋਜੈਕਟਾਂ ਵੱਲ ਦੇਖ ਕੇ ਇਸ ਦੀ ਕਾਬਲੀਅਤ 'ਤੇ ਸ਼ੱਕ ਨਹੀਂ ਕੀਤਾ ਜਾ ਸਕਦਾ ਅਤੇ ਇਹ ਵੀ ਕਹਿ ਸਕਦੇ ਹਾਂ ਕਿ ਸਾਊਦੀ ਅਰੇਬੀਆ ਦੀ ਲੀਡਰਸ਼ਿਪ ਨਿਓਮ ਸਿਟੀ ਪ੍ਰੋਜੈਕਟ ਨੂੰ ਸਕਸੈਸ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਨਿਓਮ ਸਿਟੀ ਪ੍ਰੋਜੈਕਟ ਸਾਊਦੀ ਅਰੇਬੀਆ ਦੇ ਫਿਊਚਰ ਨੂੰ ਤਰੱਕੀ ਵੱਲ ਲੈ ਕੇ ਜਾਵੇਗਾ ਜਾਂ ਇਸ ਦੀ ਬਰਬਾਦੀ ਦਾ ਕਾਰਨ ਬਣੇਗਾ। ਇਸ ਤਰ੍ਹਾਂ ਦੀਆਂ ਇੰਟਰਸਟਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਕਮੈਂਟ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਥੈਂਕ ਯੂ।